ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਰਦੀ ਦਾ ਮੌਸਮ ਚੱਲ ਰਿਹਾ, ਸੋ ਬੱਚੇ ਨੂੰ ਖੰਘ ਜ਼ੁਕਾਮ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਇਹਦੇ ਲਈ ਇੱਕ ਬਹੁਤ ਹੀ ਆਸਾਨ ਜਿਹਾ ਫਾਰਮੂਲਾ ਹੈ, ਤੁਸੀਂ ਕਰਕੇ ਦੇਖੋ, ਰਿਲੀਫ ਇੱਕ ਦੋ ਦਿਨ ਵਿੱਚ ਹੀ ਮਿਲ ਜਾਣਾ ਹੈ। ਠੀਕ ਹੈ ਜੀ। ਇੱਕ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਨੇ 8-10 ਤੇ 8-10 ਹੀ ਤੁਸੀਂ ਲੌਂਗ ਲੈਣੇ ਨੇ। ਇੱਕ ਛੋਟਾ ਜਿਹਾ ਟੁਕੜਾ ਤੁਸੀਂ ਦਾਲਚੀਨੀ ਦਾ ਲੈਣਾ ਹੈ। ਇਹਨਾਂ ਨੂੰ ਥੋੜਾ ਜਿਹਾ ਤਵੇ ਤੇ ਗਰਮ ਕਰਕੇ ਪੀਸ ਕੇ ਪਾਊਡਰ ਬਣਾ ਲਓ ਤੇ ਉਸ ਤੋਂ ਬਾਅਦ ਤੁਸੀਂ ਇੱਕ ਕੌਲੀ ਵਿੱਚ ਇਹਨਾਂ ਨੂੰ ਪਾ ਕੇ ਵਿੱਚ ਸ਼ਹਿਦ ਪਾ ਲਓ 1 ਚਮਚ ਤੇ 1 ਚਮਚ ਤੁਸੀਂ ਟੁਕੜਾ ਲੈ ਲਓ ਅਦਰਕ ਦਾ, ਤੁਸੀਂ ਉਸ ਨੂੰ ਕੁੱਟ ਕੇ ਛਾਨਣੀ ਵਿੱਚ ਉਹਨੂੰ ਥੋੜਾ ਦਬਾ ਕੇ ਉਹਦਾ ਜੂਸ ਕੱਢ ਸਕਦੇ ਹੋ। 1 ਚਮਚ ਉਹ ਪਾ ਲਓ ਵਿੱਚ, ਚੰਗੀ ਤਰ੍ਹਾਂ ਮਿਕਸ ਕਰਕੇ ਸਵੇਰੇ ਸ਼ਾਮ ਲਓ ਥੋੜਾ ਥੋੜਾ, ਬਿਲਕੁਲ ਚਮਚ, ਛੋਟੇ ਚਮਚ ਦਾ ਚੌਥਾ ਹਿੱਸਾ ਤੇ ਉੱਪਰ ਦੇ ਗਰਮ ਪਾਣੀ ਪੀ ਲਓ। ਤੇ ਕੇਲਾ, ਚਾਵਲ ਤੇ ਆਲੂ ਇਸ ਤੋਂ ਕੁਝ ਦਿਨ ਪਰਹੇਜ਼ ਕਰੋ ਤੇ ਬੇਸਨ ਦੀਆਂ ਬਣੀਆਂ ਹੋਈਆਂ ਚੀਜ਼ਾਂ ਖਾਓ, ਜਿਵੇਂ ਬੇਸਨ ਦੀ ਲਾਪਸੀ ਲੈ ਲਓ, ਭੁੰਨੇ ਹੋਏ ਛੋਲੇ ਖਾ ਲਓ ਜਾਂ ਉਹਦਾ ਬੇਸਨ ਦਾ ਪੂੜਾ ਬਣਾ ਕੇ ਖਾ ਲਓ। ਸੋ ਇਹ ਚੀਜ਼ਾਂ ਤੁਸੀਂ ਕਰਕੇ ਦੇਖੋ ਤਾਂ ਤੁਹਾਨੂੰ ਬਹੁਤ ਛੇਤੀ ਰਿਲੀਫ ਮਿਲੇ। ਧੰਨਵਾਦ ਜੀ।